अकाल तख्त आ जा तो तू माफी मंगी मैं सौ खाना यार पहले जवाब दे मैं लखा जी पुछदा आया कि मान साहब शहीद आजम भगत सिंह की कहें जिन्हों की फोटो सिख अजायब घर च लगी है सरदार सिमरजीत सिंह मान उन्होंने बारे के विचार रखते हैं कि लखा भी जिहड़ा आ शहीद आजम भगत सिंह उन्होंने अतवादी मन दे शहीद आजम भगत सिंह बारे दस दो शहीद आजम भगत सिंह जे तो लखा जी कांग्रसियों की मदद भी कर देश भगत जे भगवंत मान दे भी स्टेज ते चढ़े रहन ते तद भी देश भगत जे आपका भी खंडा खड़काई जान तद भी देश भगत फिर वड्डे गुरसिख वड्डे गुरसिख वड्डे पंथक जे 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 ये अज मान साहब को चले गए ने तो सब तो वड्डे पंथक यार तो पंथ की मर्यादा आ मेरी बेनती इनी का यादविंदर तुसी दस दिया जे जिन्हां ने देश की आजादी च बहुत वड्डा योगदान पाया भगत सिंह तुसी उन्हां नूं की मन्नदे जे बिल्कुल सीधा सवाल है नहीं भगत सिंह शहीद ने इस देश दे भगत सिंह इस देश दे नायक ने नायक ने नायक ने नायक ने शहीद आजम ने जी शहीद आजम आपां कहिंदे बिल्कुल ते मैं लखा जी नूं पुछदा आं कि मान साहब शहीद आजम भगत सिंह नूं की कहिंदे ने जिन्हां दी फोटो सिख अजायब घर च लगी है सिख अजायब घर च और सिखी दे विच बहुत वड्डी मानता दित्ती गई उन्हां नूं सिख इतिहास दे विच शहीद आजम सरदार भगत सिंह नूं उन्हां दी कंट्रीब्यूशन करके ते सरदार सिमरजीत सिंह मान उन्हां बारे किहो जिहे विचार रखदे आ कि लखा भी जिहड़ा आ शहीद आजम भगत सिंह उन्हां नूं अतवादी मन्नदे कि डिफरेंस रखदे हो मान दे विचारां नाल तुहाडा डिफरेंस है हालांकि तुसीं उन्हां दी पार्टी च नहीं हो मैं पुछ लैना टाइम दूजी मैंने अगला सवाल कर लो अगला सवाल कर एक मैनू यह दस देना कि जे तो लखा जी कांग्रसियों की मदद भी कर देश भगत जे भगवंत मान दे भी स्टेज ते चढ़े रहन ते तद भी देश भगत जे आपका भी खंडा खड़काई जान तद भी देश भगत फिर वड्डे गुरसिख वड्डे गुरसिख वड्डे पंथक जे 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 ये अज मान साहब को चले गए ने तो सब तो वड्डे पंथक यार तो पंथ की मर्यादा आ कोई पंथ का एक बनी हुई है सिस्टम बनिया होया आ घट्टो घट तुसी ते पंथ दा उपदेश ना दिओ दिओ लखा जी जवाब है कोई दिओ है कोई जवाब जो बलटवा साहब पुछ रहे ने जवाब दिओ इस गल दा है जवाब की भगत सिंह दी जो मान दी राय आ तुसी उसे ना सहमत हो जा वक्र रख दियो और तुसी हां साहब पहला ता मेरे जो तुसी कह बस करन लगे बस लास्ट करन लगे नहीं पहले लखा बार सवारी सर पहला दा सवाल कीता पहला जवाब दिओ सुन लो हुण सुन दी यार पहले जवाब दे मैं विच बोले नहीं सुन मैं बोले नहीं विच फिर माफी मांग पंजाब दे लोकां कोलों मैं गलत कीता शर्म कर मैं कहना शरेआम मैं मुकरिया नहीं कदे भी जो कीता गुंडागर्दी कीती बदमाशी कीती उथां दे कब्जे कीते सुन लो मुकरिया नहीं कदे किदे कहण ते कीती सानू बदमाश गुंडे बनाने कोल छोड़े छोड़ी पार्टी दे मलुके वर्गे ਤੁਸੀਂ ਹਜ਼ਾਰਾਂ ਗੈਂਗਸਟਰ ਪੈਦਾ ਕੀਤੇ ਪੰਜਾਬ ਚ ਮੁੰਡੇ ਮਰਵਾਏ ਪੰਜਾਬ ਦੇ ਛੋਟੇ ਵਰਗੇ ਸੇਰ ਸੀ ਅਸੀਂ ਵੀ ਤੁਸੀਂ ਆਪਣੀ ਗਲਤੀ ਮੰਨੋ ਕਿ ਅਸੀਂ ਕੌਮ ਦਾ ਪੰਥ ਦਾ ਪੰਜਾਬ ਦਾ ਘਾਣ ਕੀਤਾ ਪਹਿਲੀ ਗੱਲ ਦੂਜੀ ਗੱਲ ਤੂੰ ਵੱਡਾ ਉਪਦੇਸ਼ਕ ਆ ਗਿਆ ਹੱਸਣ ਨਾਲ ਨਹੀਂ ਗੱਲ ਬਣਦੀ ਮੇਰੀ ਗੱਲ ਦਾ ਜਵਾਬ ਉਪਦੇਸ਼ਕ ਨਹੀਂ ਬਣੀ ਜਾਂਦਾ ਧਰਮ ਦੀ ਗੱਲ ਕਰ ਸਿੱਖੀ ਦੀ ਗੱਲ ਕਰ ਸਿੱਖੀ ਹੈਗੀ ਨੇ ਤੇਰੇ ਬੁਲਟਵਾ ਸਾਹਿਬ ਲੋ ਦੀ ਬੈਲਟ ਨਾ ਜਾਈਏ ਆਪਾਂ ਬੁਲਟਵਾ ਸਾਹਿਬ ਵਿਰੋਧੀ ਬੈਲਟ ਨਾ ਜਾਈਏ ਆਪਾਂ ਡਿਬੇਟ ਕਰੀਏ ਮੈਂ ਲੱਖੇ ਨੂੰ ਵੀ ਕਹੂੰਗਾ ਵਿਰੋਧੀ ਬੈਲਟ ਨਹੀਂ ਜਾਣਾ ਯਾਰ ਕਿਸੇ ਨੇ ਵੀ ਡਿਬੇਟ ਕਰੋ ਇਸ਼ੂਸ ਤੇ ਕਰੋ ਸੁਣ ਲੈ ਯਾਰ ਮੇਰੀ ਸੁਣ ਲੈ ਯਾਰ ਸ਼ਹੀਦ ਆਜਮ ਭਗਤ ਸਿੰਘ ਬਾਰੇ ਦੱਸ ਦਿਓ ਸ਼ਹੀਦ ਆਜਮ ਭਗਤ ਸਿੰਘ ਮੈਂ ਪਹਿਲਾਂ ਇਹਦਾ ਜਵਾਬ ਲੈ ਲਓ ਮੈਂ ਅਕਾਲ ਤਖਤ ਤੇ ਸਵੇਰੇ ਆ ਕੇ ਸੌਂ ਪਾ ਦੂੰ ਕਿ ਮੈਂ ਜੇ ਸ਼ਰਾਬ ਪੀਂਦਾ ਹੋਇਆ ਸੁਣ ਲਓ ਗੱਲ ਦੂਜੀ ਤੁਸੀਂ ਆ ਜਾਓ ਤੁਸੀਂ ਚੱਲੋ ਅਕਾਲ ਤਖਤ ਤੇ ਚੜੋ ਕਿ ਅਸੀਂ ਪੰਥ ਨਾਲ ਗਦਾਰੀ ਨਹੀਂ ਕੀਤੀ ਕੌਮ ਨਾਲ ਗਦਾਰੀ ਨਹੀਂ ਕੀਤੀ ਚਿੱਟਾ ਵੇਚਣ ਦਾ ਇਲਜ਼ਾਮ ਤੁਹਾਡੇ ਤੇ ਲੱਗਦਾ ਰਿਹਾ ਤੁਸੀਂ ਮੈਨੂੰ ਕੀ ਕਹੋਗੇ ਤੁਸੀਂ ਮੈਨੂੰ ਸ਼ਰਾਬ ਪੀਂਦਾ ਸਾਬਤ ਕਰ ਦਿਓ ਗੱਲ ਮੈਂ ਸ਼ਰਾਬ ਪੀਂਦਾ ਜਾਂ ਮੈਂ ਨਸ਼ਾ ਵੇਚਿਆ ਜਾਂ ਨਸ਼ਾ ਖਾਂਦਾ ਸੁਣ ਲਓ ਹੁਣ ਜਿਗਰਾ ਰੱਖੋ ਜਾਂ ਚੜੋ ਚਾਤਰ ਮੈਂ ਨਾਲ ਚੜ ਕੇ ਚਲੋ ਤਖਤ ਚੜੋ ਚਲੋ ਗੁਰਦੁਆਰੇ ਜਾ ਕੇ ਸੌਂ ਪਾਓ ਕਿ ਅਸੀਂ ਪੰਜਾਬ ਨਾਲ ਧਰੋਹ ਨਹੀਂ ਕਮਾਇਆ ਸੀ ਦੂਜੀ ਗੱਲ ਸੁਣੋ ਭਗਤ ਸਿੰਘ ਜੀ ਸੁਣ ਲਓ ਭਗਤ ਸਿੰਘ ਸ਼ਹੀਦ ਹੈਗਾ ਸ਼ਹੀਦ ਰਹੂਗਾ ਜੇ ਕੋਈ ਲੱਖਾ ਮੰਨਦਾ ਭਗਤ ਸਿੰਘ ਸ਼ਹੀਦ ਮੰਗਦਾ ਨਾਇਕ ਮੰਨਦਾ ਇਹ ਸਿਮਰਜੀਤ ਸਿੰਘ ਮਾਨ ਦੀ ਆਪਣੀ ਇੱਕ ਵਿਚਾਰਧਾਰਾ ਹੈ ਉਹਦੀ ਆਪਣੀ ਇੱਕ ਆਈਡੀਓਲੋਜੀ ਹੈ ਇਹ ਉਹਨਾਂ ਨੂੰ ਪੁੱਛ ਲਓ ਜਾ ਕੇ ਉਹ ਅੱਤਵਾਦੀ ਕਿਉਂ ਮੰਨਦੇ ਆ ਕਿਉਂ ਕਿਹਾ
ਕਿਹੜੇ ਸੰਦਰਭ ਵਿੱਚ ਕਿਹਾ ਆ, ਕਿੰਨਾ ਹਾਲਾਤਾਂ ਚ ਕਿਹਾ, ਜਾਂ ਉਹਦੀ ਪੂਰੀ ਗੱਲ ਕਹਿਣ ਦਾ ਕੀ ਭਾਵ ਸੀ ਕਿ ਕੱਟ ਕੇ ਕਿੰਨੀ ਚਲਾ ਦਿੱਤੀ ਗਈ। ਮੈਂ ਪਾਸੇ ਨੂੰ ਨਾ ਗਲਤ ਕਹਾ ਨਾ ਮੈਂ ਕਹਿਣਾ। ਤਾਂ ਬਿਲਕੁਲ ਜਵਾਬ ਦੇ ਦਿਓ, ਦਿਓ ਦਿਓ ਜੀ ਦਿਓ, ਬਲਟਵਾ ਜੀ ਬੋਲੋ ਬੋਲੋ ਬੋਲੋ। ਯਾਦਵਿੰਦਰ, ਜੇ ਜ਼ਿੰਦਗੀ ਚ ਕਿਸੇ ਵੀ ਤਰ੍ਹਾਂ ਦੀ ਕੋਈ ਪੰਥ ਤੋਂ ਬਾਹਰ ਜਾ ਕੇ ਗੱਲ ਕੀਤੀ ਹੋਵੇ, ਗਿਰਸਾ ਸਿੰਘ ਬਲਟੋਹਾ ਨੇ, ਬਲਟੋਹਾ ਨੇ ਨੀ, ਅਕਾਲੀ ਦਲ ਦਾ ਪੁੱਛ ਰਹੇ ਨੇ ਇਹਨਾਂ ਨੇ। ਪਹਿਲੇ ਮੈਂ ਆਪਦੀ ਗੱਲ ਕਰ ਲਵਾਂ, ਫਿਰ ਤੇ ਜਾਤੀ ਵੀ ਨਾ ਕੀਤਾ, ਫਿਰ ਜਮਾ ਫਿਰ ਜੋਰ ਦਾ ਜੋਰ ਪਾਈ ਹੁੰਦਾ। ਫਿਰ ਦੂਜੀ ਫਿਰ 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 ਦੂਜੀ ਗੱਲ, ਦੂਜੀ ਗੱਲ ਆਪਾਂ ਪਰਸਨਲ ਨਹੀਂ ਹੋਣਾ, ਆਪਾਂ ਪੋਲੀਟੀਕਲ ਡਿਬੇਟ ਰੱਖੋ, ਪੋਲੀਟੀਕਲ ਮਸਲਾ ਹੈਗਾ, ਕੋਈ ਨਿੱਜੀ ਇੱਥੇ ਲੜਾਈਆਂ ਵੱਟ ਦਾ ਰੌਲਾ ਨਹੀਂ ਹੈ ਕਿਸੇ ਦਾ, ਬਲਟੂਆ ਤੇ ਲੱਖਾ ਦਾ ਜਾਂ ਕੰਗ ਤੇ ਲੱਕੇ ਦਾ। ਹਾਂਜੀ, ਤੇ ਦੂਜੀ ਗੱਲ ਜਿਹੜੀ ਹੈ, ਇਹਨਾਂ ਨੂੰ ਤੇ ਹੋ ਸਕਦਾ ਆਪਦੀ ਬਦਮਾਸ਼ੀ ਤੇ ਮਾਣ ਹੋਵੇ। ਮੈਨੂੰ ਮਾਣ ਹੈ ਕਿ ਮੈਂ ਕੌਮ ਦੀ ਖਾਤਰ 10 ਸਾਲ ਜੇਲ੍ਹ ਕੱਟੀ, ਛਿੱਤਰ ਖਾਧੇ ਆ, ਅੱਜ ਵੀ ਉਸੇ ਸੋਚ ਨੂੰ ਲੈ ਕੇ ਬਾਬੇ ਜਰਨੈਲ ਸਿੰਘ ਨੂੰ ਲੈ ਕੇ ਵਿਧਾਨ ਸਭਾ 'ਚ ਤੁਸੀਂ ਉੱਥੇ ਹੁੰਦੇ ਸੀ, ਯਾਦਵਿੰਦਰ ਹੁੰਦੇ ਕਿ ਨਹੀਂ ਹੁੰਦੇ? ਬਿਲਕੁਲ ਹੁੰਦੇ ਸੀ, ਜਦੋਂ ਖੰਡਾ ਖੜਕਦਾ ਰਿਹਾ। ਦੂਜੀ ਗੱਲ ਜਿਹੜੀ ਹੈ, ਹੁਣ ਇਹ ਕਹਿੰਦੇ ਕਿ ਤੁਹਾਡੇ ਤੇ ਨਸ਼ਾ ਵੇਚਣ ਦੇ ਲੱਗਦੇ ਰਹੇ। ਵਿਰਸਾ ਸਿੰਘ ਬਲਟੋਹਾ ਨੇ ਜ਼ਿੰਦਗੀ 'ਚ ਕਦੀ ਜਿਸ ਨਸ਼ੇ ਦੀ ਗੱਲ ਕਰਦੇ ਉਹਦੇ ਦਰਸ਼ਨ ਵੀ ਕੀਤੇ ਹੋਣ? ਅਕਾਲ ਤਖ਼ਤ 'ਤੇ ਆ ਜਾ, ਨਹੀਂ ਤਾਂ ਤੂੰ ਮਾਫ਼ੀ ਮੰਗੀ, ਮੈਂ ਸੌ ਖਾਨਾ, ਮੈਂ ਸੌ ਖਾਨਾ। ਜੇ ਯਾਦਵਿੰਦਰ, ਸੋਨੀ ਮਾਨ ਦੇ ਘਰੇ ਬੰਦੇ ਕਿੰਨੇ ਘੱਲੇ ਸੀਗੇ? ਸੋਨੀ ਮਾਨ ਦੇ ਘਰੇ ਜਾ ਕੇ ਗੋਲੀਆਂ ਕਿੰਨੇ ਚਲਾਈਆਂ ਸੀਗੀਆਂ ਜਦੋਂ ਉਹਨੇ ਗਾਣਾ ਗਾਇਆ ਸੀਗਾ? ਗੋਲੀਆਂ ਕਿੰਨੇ ਚਲਾਈਆਂ ਸੀ ਸੋਨੀ ਮਾਨ ਤੇ? ਗੋਲੀਆਂ ਕਿੰਨੇ ਚਲਾਈਆਂ ਸੀ ਯਾਰ? ਮੈਨੂੰ ਹੱਥ ਹੋ ਗਈ ਯਾਰ, ਗਲਤ ਕਹੋਗੇ ਯਾਰ, ਇੱਕ ਮਿੰਟ ਇੱਕ ਮਿੰਟ ਯਾਰ, ਇਹੀ ਗੱਲ ਹੈ। ਸੋਨੀ ਮਾਨ ਇੱਕ ਲੜਕੀ ਹੈ, ਉਹਨੇ ਵਿਚਾਰੀ ਨੇ ਗਾਣਾ ਗਾਤਾ, ਉਹ ਸਹੀ ਹੈ ਗਲਤ ਮੈਂ ਉਸ ਪਾਸੇ ਨਹੀਂ ਜਾਂਦਾ, ਪਰ ਉਹਦੇ ਘਰ ਤੇ ਜਾ ਕੇ ਬਦਮਾਸ਼ੀ ਕਰਨੀ, ਗੋਲੀਆਂ ਚਲਾਉਣੀਆਂ, ਇਹ ਕਹਿੰਦੇ ਮੈਂ ਕੋਈ ਗੋਲੀਆਂ ਨਹੀਂ ਚਲਾਉਣ ਗਿਆ, ਕੋਈ ਅਸਲ ਕਹਾਣੀ ਤੈਨੂੰ ਪਤਾ ਹੀ ਨਹੀਂ ਚਲਾਈਆਂ, ਕੋਈ ਗੋਲੀਆਂ ਨਹੀਂ ਚਲਾਉਣ ਗਿਆ ਸੀ। ਮੈਨੂੰ ਭਲਾ, ਮੈਂ ਕਿਤੇ ਲਿਖ ਰਹੀ ਨੇ? ਮੈਂ ਤੈਨੂੰ ਤਾਂ ਨਹੀਂ, ਲੱਖਾਂ ਗੋਲੀਆਂ ਚਲਾਇਆ, ਲੱਖਾਂ ਗੋਲੀਆਂ ਚਲਾ ਕੇ ਆਇਆ, ਤੇਰੇ ਤੇਰੇ ਬੰਦੇ ਤੁਸੀਂ ਦੱਸੋ, ਪ੍ਰਤਾਪ ਕਰਾ ਲਓ। ਚਲੋ ਆਪਾਂ ਹੁਣੇ ਪਰਸਨਲ ਚਨਾ ਪਈਏ, ਬਲਟੋਆ ਜੀ ਇੱਕ ਪੋਲੀਟੀਕਲ ਪਾਰਟੀ ਨੂੰ ਰੀਪ੍ਰੈਜੈਂਟ ਕਰਦੇ ਹੋ, ਤੁਸੀਂ ਇੱਥੇ ਬੈਠੇ ਹੋ ਪੋਲੀਟੀਕਲ ਪਾਰਟੀ ਕਰਕੇ, ਲੱਖਾ ਜੀ ਤੁਸੀਂ ਮਾਨ ਨੂੰ ਰੀਪ੍ਰੈਜੈਂਟ ਕਰਕੇ ਅਸੀਂ ਤਾਂ ਬਿਠਾਇਆ ਇੱਥੇ, ਪਰਸਨਲ ਤੂੰ ਤੂੰ ਮੈਂ ਲਈ ਨਹੀਂ, ਮੈਂ ਅਵਾਇਡ ਕਰੂੰਗਾ, ਪਰਸਨਲ ਤੂੰ ਤੂੰ ਮੈਂ ਨਾ ਕਰੀਏ, ਪੋਲੀਟੀਕਲ ਜਵਾਬ ਮੰਗੋ, ਪੋਲੀਟੀਕਲ ਜਵਾਬ ਮੰਗੋ।